ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਪੰਨੂ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਝਾਤ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਦੇ ਉੱਪਰ। ਕੈਨੇਡਾ ਹਵਾਈ ਅੱਡਿਆਂ ਦੇ ਉੱਪਰ ਸਖਤੀ, ਓਨਟਾਰੀਓ ਸਰਕਾਰ ਨੇ ਕੀਤੀ ਅਪੀਲ। ਕੈਨੇਡਾ ਦੇ ਵੱਡੇ ਸਟੋਰ ਨੇ ਕੀਤਾ ਪਤੰਜਲੀ ਦਾ ਬਾਈਕਾਟ, ਫਰੂਟੀਕਾਨਾ ਨੇ ਚੁੱਕਿਆ ਕਿਸਾਨਾਂ ਦੇ ਲਈ ਕਦਮ। ਕੈਨੇਡਾ ਦੇ ਵਿੱਚ ਪੰਜਾਬੀਆਂ ਨੇ ਕਿਸਾਨਾਂ ਦੇ ਲਈ ਖੋਲ੍ਹਿਆ ਮੋਰਚਾ, ਹੁਣ ਕਿਸਾਨਾਂ ਦੇ ਲਈ BC ਦੇ ਗੁਰਦੁਆਰਿਆਂ ਦੇ ਵਿੱਚ ਹੋਵੇਗੀ ਅਰਦਾਸ। ਕਰੀਮਾ ਬਲੋਚ ਦੀ ਟੋਰਾਂਟੋ ਦੇ ਵਿੱਚ ਮੌਤ, ਪਾਕਿਸਤਾਨ ਤੋਂ 2016 ਦੇ ਵਿੱਚ ਆਈ ਸੀ ਕੈਨੇਡਾ। ਕੈਨੇਡਾ ਅੰਦਰ ਕੋਵਿਡ-19 ਅਪਡੇਟ, ਦੱਸਾਂਗੇ ਕਿੱਥੋਂ ਆਏ ਕਿੰਨੇ ਕਰੋਨਾ ਵਾਇਰਸ ਦੇ ਮਾਮਲੇ ਸਾਹਮਣੇ। ਹਾਲ ਹੀ ਦੇ ਵਿੱਚ ਜੋ ਬਾਈਡਨ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਉਹ ਕੋਵਿਡ-19 ਦਾ ਇੰਜੈਕਸ਼ਨ ਖੁਦ ਲਗਵਾਉਣਗੇ। ਇਸ ਗੱਲ ਨੂੰ ਪੂਰਾ ਉਹਨਾਂ ਵੱਲੋਂ ਕੀਤਾ ਗਿਆ ਹੈ। ਕੋਵਿਡ-19 ਦਾ ਡੋਜ਼ ਉਹਨਾਂ ਨੇ ਲਿਆ ਹੈ। ਉਹਨਾਂ ਦੀ ਪਤਨੀ ਵੀ ਇਸ ਸਮੇਂ ਉਹਨਾਂ ਦੇ ਨਾਲ ਮੌਜੂਦ ਸੀ। ਸਿੱਧਾ ਪ੍ਰਸਾਰਣ ਇਸ ਦਾ ਕੀਤਾ ਗਿਆ ਜਿੱਥੇ ਇਹ ਸ਼ਾਰਟਸ ਲੈਂਦੇ ਕੋਵਿਡ-19 ਦੇ ਉਹ ਨਜ਼ਰ ਆਏ। ਕਮਲਾ ਹੈਰਿਸ ਵੱਲੋਂ ਵੀ ਇਸ ਦੀ ਪੋਸਟ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਸਾਂਝੀ ਕੀਤੀ ਗਈ ਹੈ। ਦੱਸ ਦਈਏ ਕਿ ਅਮਰੀਕਾ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਕਿ ਕਰੋਨਾ ਦਾ ਟੀਕਾ ਨਹੀਂ ਲਗਵਾਉਣਾ ਚਾਹੁੰਦੇ। ਇਸ ਦੇ ਪਿੱਛੇ ਕਈ ਕਾਰਨ ਸੀ। ਇਹਨਾਂ ਦਾ ਕੌਨਫੀਡੈਂਸ ਬੂਸਟ ਕੀਤਾ ਜਾਵੇ, ਲੋਕਾਂ ਨੂੰ ਹੌਸਲਾ ਦਿੱਤਾ ਜਾਵੇ, ਇਸ ਕਰਕੇ ਜੋ ਬਾਈਡਨ ਵੱਲੋਂ ਇਹ ਕਦਮ ਚੁੱਕਿਆ ਗਿਆ। ਹਾਲ ਹੀ ਦੇ ਵਿੱਚ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਜੋ ਬਾਈਡਨ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਉਹ ਖੁਦ ਕੋਵਿਡ-19 ਦੀ ਵੈਕਸੀਨ ਲਗਵਾਉਣਗੇ। ਇਸ ਗੱਲ ਨੂੰ ਪੂਰਾ ਕਰਦਿਆਂ ਜੋ ਬਾਈਡਨ ਨੇ ਪਬਲਿਕਲੀ ਕਰੋਨਾ ਵਾਇਰਸ ਦਾ ਟੀਕਾ ਲਗਵਾਇਆ। ਇਸ ਦਾ ਸਿੱਧਾ ਪ੍ਰਸਾਰਣ ਟੀਵੀ ਦੇ ਉੱਪਰ ਕੀਤਾ ਗਿਆ ਤਾਂ ਕਿ ਲੋਕਾਂ ਦੇ ਵਿੱਚ ਇਸ ਪ੍ਰਤੀ ਜਾਗਰੂਕਤਾ ਫੈਲਾਈ ਜਾ ਸਕੇ। ਬਾਈਡਨ ਨੇ ਕਿਹਾ ਕਿ ਉਹ ਜਨਤਕ ਤੌਰ ਦੇ ਉੱਪਰ ਯਾਨੀ ਕਿ ਪਬਲਿਕਲੀ ਟੀਕਾ ਲਗਵਾ ਕੇ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਨ। ਉਹਨਾਂ ਕਿਹਾ ਕਿ ਉਹ ਲੋਕਾਂ ਨੂੰ ਦੱਸਣਾ ਚਾਹੁੰਦੇ ਹਨ ਕਿ ਇਸ ਦੇ ਵਿੱਚ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ। ਡੈਲਾਵੇਅਰ ਦੇ ਵਿੱਚ ਕ੍ਰਿਸਟੀਆਨਾ ਕੇਅਰ ਹਸਪੀਟਲ ਦੇ ਵਿੱਚ ਨਰਸ ਨੇ ਬਾਈਡਨ ਨੂੰ ਕੋਵਿਡ-19 ਦਾ ਪਹਿਲਾ ਡੋਜ਼ ਦਿੱਤਾ। ਇਸ ਵੈਕਸੀਨ ਨੂੰ ਫਾਈਜ਼ਰ ਅਤੇ ਬਾਇਓਟੈਕ ਨੇ ਮਿਲ ਕੇ ਤਿਆਰ ਕੀਤਾ ਹੈ। ਇਸ ਦੌਰਾਨ ਬਾਈਡਨ ਦੀ ਪਤਨੀ ਜਿਲ ਵੀ ਮੌਜੂਦ ਸੀ। ਉਹਨਾਂ ਨੂੰ ਜੋ ਬਾਈਡਨ ਤੋਂ ਪਹਿਲਾਂ ਵੈਕਸੀਨ ਦਿੱਤੀ ਗਈ ਸੀ। ਬਾਈਡਨ ਨੇ ਇੱਕ ਟਵੀਟ ਦੇ ਵਿੱਚ ਕਿਹਾ ਸੀ ਕਿ ਮੈਂ ਅੱਜ ਕਰੋਨਾ ਦਾ ਟੀਕਾ ਲਗਵਾਇਆ। ਅਮਰੀਕਾ ਦੇ ਲੋਕਾਂ ਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਮੈਂ ਤੁਹਾਨੂੰ ਅਪੀਲ ਕਰਦਾ ਹਾਂ ਕਿ ਜਦੋਂ ਵੀ ਟੀਕਾ ਮੌਜੂਦ ਹੋਵੇ ਤੁਸੀਂ ਇਸ ਨੂੰ ਜ਼ਰੂਰ ਲਗਵਾਓ। ਉਧਰ ਨਵੀਂ ਚੁਣੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੇ ਵੀ ਟਵੀਟ ਕਰਕੇ ਕਿਹਾ ਕਿ ਜੋ ਬਾਈਡਨ ਨੇ ਜਨਤਕ ਤੌਰ ਤੇ ਟੀਕਾ ਲਗਵਾ ਕੇ ਇਹ ਦਿਖਾ ਦਿੱਤਾ ਕਿ ਦੇਸ਼ ਦੀ ਅਗਵਾਈ ਕਿਵੇਂ ਹੋਣੀ ਚਾਹੀਦੀ ਹੈ। ਦੱਸ ਦਈਏ ਕਿ ਅਗਲੇ ਹਫ਼ਤੇ ਕਮਲਾ ਹੈਰਿਸ ਵੀ ਕੋਵਿਡ-19 ਦਾ ਟੀਕਾ ਲਗਵਾਉਣਗੇ। ਇਸ ਤੋਂ ਪਹਿਲਾਂ ਅਮਰੀਕਾ ਦੇ ਉਪ ਰਾਸ਼ਟਰਪਤੀ ਵੀ ਇਹ ਸ਼ਾਟਸ ਲੈ ਚੁੱਕੇ ਹਨ। ਦਰਅਸਲ ਇਹ ਸਭ ਇਸ ਕਰਕੇ ਕੀਤਾ ਜਾ ਰਿਹਾ ਹੈ ਕਿਉਂਕਿ ਇਹ ਗੱਲ ਸਾਹਮਣੇ ਆਈ ਸੀ ਕਿ ਅਮਰੀਕਾ ਦੇ ਵਿੱਚ ਬਹੁਤ ਸਾਰੇ ਅਜਿਹੇ ਲੋਕ ਨੇ ਜੋ ਕਿ ਕਰੋਨਾ ਵਾਇਰਸ ਦਾ ਟੀਕਾ ਨਹੀਂ ਲਗਵਾਉਣਾ ਚਾਹੁੰਦੇ। ਇਸ ਦੇ ਪਿੱਛੇ ਕਈ ਕਾਰਨ ਹਨ। ਸੋ ਇਹਨਾਂ ਸਭ ਨੂੰ ਸੁਨੇਹਾ ਦਿੰਦਿਆਂ ਹੀ ਜੋ ਬਾਈਡਨ ਵੱਲੋਂ ਵੀ ਇੱਕ ਕਦਮ ਚੁੱਕਿਆ ਗਿਆ ਤਾਂ ਕਿ ਲੋਕਾਂ ਦਾ ਹੌਸਲਾ ਬੁਲੰਦ ਕੀਤਾ ਜਾਵੇ ਤੇ ਉਹਨਾਂ ਨੂੰ ਕੌਨਫੀਡੈਂਸ ਦਿੱਤਾ ਜਾਵੇ ਤੇ ਉਹ ਵੀ ਇਹ ਕਰੋਨਾ ਦਾ ਵੈਕਸੀਨ ਲਗਵਾਉਣ। Well, look, what I want to say is we owe these folks an awful lot. The scientists and the people who put this together, the frontline workers, the people who were the ones who actually did the clinical work, it's just amazing. And I wish we had time to take you through the whole hospital to see how busy and incredible you all are. And we owe you big. We really do. And one of the things is that I think that the administration deserves some credit getting this off the ground with Operation Warp Speed. I also think that it's worth saying that this is great hope. I'm doing this to demonstrate that people should be prepared when it's available to take the vaccine. There's nothing to worry about. I'm looking forward to the second shot. So is Jill. She's had her shot earlier today. She loves shots, I know, but I've had so many. But at any rate, is that for me? My next visit. And but the important thing is that it's worth stating that this is just the beginning. It's one thing to get the vaccine out, and now Moderna is going to be on the road as well, but it's going to take time. It's going to take time. In the meantime, I know I don't want to sound like a sour note here, but I hope people listen to all the experts, and the Dr. Fauci's on, talking about the need to wear masks during this
Christmas and New Year's holidays. Wear masks, socially distance, and if you don't have to travel, don't travel. Don't travel. It's really important because we're still in the thick of this. It's one thing to have the vaccine show up at a hospital. There's another thing to get the vaccine from that vial into a needle, into an arm. And there's millions of people out there that are going to need this, frontline workers first. But I just want to thank everyone for all that they've done. It's some real heroes. ਵਿਦੇਸ਼ਾਂ ਦੀ ਧਰਤੀ ਦੇ ਉੱਪਰ ਵੀ ਕਿਸਾਨ ਅੰਦੋਲਨ ਦੀ ਆਵਾਜ਼ ਲਗਾਤਾਰ ਸੁਣਾਈ ਦਿੰਦੀ ਹੈ। ਵਿਦੇਸ਼ਾਂ ਦੀ ਧਰਤੀ ਦੇ ਉੱਪਰ ਜਾਂ ਖਾਸ ਤੌਰ ਦੇ ਉੱਪਰ ਕੈਨੇਡਾ ਅਮਰੀਕਾ ਦਾ ਜ਼ਿਕਰ ਕਰੀਏ ਤਾਂ ਕਾਰ ਰੈਲੀਆਂ ਦੇ ਤੱਕ ਹੀ ਇਹ ਅੰਦੋਲਨ ਸੀਮਤ ਨਹੀਂ ਰਿਹਾ, ਬਲਕਿ ਹੁਣ ਸਟੋਰਾਂ ਵੱਲੋਂ ਵੀ ਇਸ ਦੇ ਨਾਲ ਸੰਬੰਧਿਤ ਕਦਮ ਚੁੱਕਿਆ ਜਾ ਰਿਹਾ ਹੈ, ਜਿੱਥੇ ਅੰਬਾਨੀ, ਅਡਾਨੀ ਅਤੇ ਪਤੰਜਲੀ ਦੇ ਸਮਾਨ ਦਾ ਬਾਈਕਾਟ ਕੀਤਾ ਜਾ ਰਿਹਾ ਹੈ। ਅਜਿਹਾ ਹੀ ਕਦਮ ਬ੍ਰਿਟਿਸ਼ ਕੋਲੰਬੀਆ ਤੇ ਐਲਬਰਟਾ ਦੀ ਗਰੋਸਰੀ ਚੇਨ ਜਿਹੜੀ ਇੱਕ ਵੱਡੀ ਹੈ ਫਰੂਟੀਕਾਨਾ, ਉਹਨਾਂ ਵੱਲੋਂ ਚੁੱਕਿਆ ਗਿਆ, ਜਿੱਥੇ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 25 ਸਾਲ ਤੋਂ ਸਮਰਥਨ ਕੀਤਾ ਜਾ ਰਿਹਾ ਹੈ ਕਿਸਾਨਾਂ ਦਾ। ਅੰਬਾਨੀ ਤੇ ਅਡਾਨੀ ਦਾ ਕੋਈ ਵੀ ਸਮਾਨ ਇੱਥੇ ਨਹੀਂ ਵੇਚਿਆ ਜਾਂਦਾ ਤੇ ਹੁਣ ਪਤੰਜਲੀ ਪ੍ਰੋਡਕਟਸ ਨੂੰ ਜਾਨੀ ਪਤੰਜਲੀ ਦੇ ਸਮਾਨ ਨੂੰ ਵੀ ਇੱਥੋਂ ਹਟਾ ਦਿੱਤਾ ਗਿਆ ਹੈ। ਕੈਨੇਡਾ ਤੇ ਅਮਰੀਕਾ ਦੇ ਵੱਖ-ਵੱਖ ਸਟੋਰਸ ਵੱਲੋਂ ਇਹ ਕਦਮ ਚੁੱਕਿਆ ਜਾ ਰਿਹਾ ਹੈ ਤੇ ਕਿਸਾਨਾਂ ਦੇ ਨਾਲ ਆਪਣੀ ਹਮਾਇਤ ਦਿਖਾਈ ਜਾ ਰਹੀ ਹੈ। ਕਿਸਾਨਾਂ ਦੇ ਨਾਲ ਉਹ ਖੜੇ ਨਜ਼ਰ ਆ ਰਹੇ ਹਨ। ਕਿਸਾਨ ਅੰਦੋਲਨ ਨੂੰ ਵੱਖ-ਵੱਖ ਵਰਗਾਂ ਦਾ ਸਮਰਥਨ ਮਿਲ ਰਿਹਾ ਹੈ। ਵਿਦੇਸ਼ਾਂ ਦੀ ਧਰਤੀ ਦੇ ਉੱਪਰ ਇਹ ਕਾਰ ਰੈਲੀਆਂ ਤੱਕ ਹੀ ਸੀਮਤ ਨਹੀਂ ਰਿਹਾ, ਬਲਕਿ ਕੈਨੇਡਾ ਅਤੇ ਅਮਰੀਕਾ ਦੇ ਸਟੋਰਾਂ ਦੇ ਉੱਪਰ ਵੀ ਅੰਬਾਨੀ, ਅਡਾਨੀ ਤੇ ਪਤੰਜਲੀ ਦੇ ਸਮਾਨ ਦਾ ਬਾਈਕਾਟ ਕੀਤਾ ਜਾ ਰਿਹਾ ਹੈ। ਅਜਿਹਾ ਹੀ ਕਦਮ ਬ੍ਰਿਟਿਸ਼ ਕੋਲੰਬੀਆ ਅਤੇ ਐਲਬਰਟਾ ਦੇ ਵੱਡੇ ਗਰੋਸਰੀ ਚੇਨ ਫਰੂਟੀਕਾਨਾ ਵੱਲੋਂ ਚੁੱਕਿਆ ਗਿਆ ਹੈ। ਫਰੂਟੀਕਾਨਾ ਦੇ ਸੰਚਾਲਕ ਟੋਨੀ ਸਿੰਘ ਨੇ ਖੁਦ ਇਸ ਦੀ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਉਹ 25 ਸਾਲਾਂ ਤੋਂ ਕਿਸਾਨਾਂ ਨੂੰ ਸਪੋਰਟ ਕਰ ਰਹੇ ਹਨ। ਉਹਨਾਂ ਵੱਲੋਂ ਅੰਬਾਨੀ ਅਤੇ ਅਡਾਨੀ ਦਾ ਕੋਈ ਸਮਾਨ ਨਹੀਂ ਵੇਚਿਆ ਜਾਂਦਾ ਅਤੇ ਇਸ ਦੀ ਜਾਣਕਾਰੀ ਉਹਨਾਂ ਦੇ ਫੇਸਬੁੱਕ ਅਤੇ ਇੰਸਟਾਗ੍ਰਾਮ ਦੇ ਉੱਪਰੋਂ ਮਿਲ ਜਾਵੇਗੀ। ਅਤੇ ਹੁਣ ਉਹਨਾਂ ਨੇ ਪਤੰਜਲੀ ਦੇ ਸਾਰੇ ਪ੍ਰੋਡਕਟਸ ਨੂੰ ਸਟੋਰ ਤੋਂ ਹਟਾ ਦਿੱਤਾ ਹੈ। ਉਹਨਾਂ ਇਸ ਦੇ ਨਾਲ ਹੀ ਕਿਹਾ ਕਿ ਫਰੂਟੀਕਾਨਾ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਖੜਾ ਰਹੇਗਾ। ਦੱਸ ਦਈਏ ਕਿ ਕੈਨੇਡਾ ਅਤੇ ਅਮਰੀਕਾ ਦੇ ਸਟੋਰਸ ਵੱਲੋਂ ਇਹ ਕਦਮ ਚੁੱਕਿਆ ਜਾ ਰਿਹਾ ਹੈ, ਜਿੱਥੇ ਅੰਬਾਨੀ, ਅਡਾਨੀ ਅਤੇ ਪਤੰਜਲੀ ਸਮਾਨ ਦਾ ਬਾਈਕਾਟ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਵੱਲੋਂ ਕਿਸਾਨਾਂ ਦੇ ਨਾਲ ਆਪਣਾ ਸਮਰਥਨ ਦਿਖਾਇਆ ਜਾ ਰਿਹਾ ਹੈ। ਅਜਿਹਾ ਹੀ ਕਦਮ ਫਰੂਟੀਕਾਨਾ ਸਟੋਰ ਵੱਲੋਂ ਵੀ ਚੁੱਕਿਆ ਗਿਆ ਹੈ। ਅਮਰੀਕਾ ਦੇ ਮੌਜੂਦਾ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਾਣੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਨਮਾਨਿਤ ਕੀਤਾ ਗਿਆ ਹੈ। ਉਹਨਾਂ ਨੂੰ ਲੀਜਨ ਆਫ ਮੈਰਿਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ। ਟਰੰਪ ਨੇ ਭਾਰਤ ਅਮਰੀਕੀ ਸੰਬੰਧਾਂ ਨੂੰ ਵਧਾਉਣ ਦੇ ਲਈ ਇੱਕ ਹੋਰ ਕਦਮ ਚੁੱਕਿਆ ਹੈ। ਡੋਨਾਲਡ ਟਰੰਪ ਨੇ ਪੀਐਮ ਮੋਦੀ ਨੂੰ ਲੀਜਨ ਆਫ ਮੈਰਿਟ ਦੇ ਨਾਲ ਸਨਮਾਨਿਤ ਕੀਤਾ ਹੈ। ਅਮਰੀਕਾ ਦੇ ਵਿੱਚ ਭਾਰਤੀ ਰਾਜਦੂਤ ਤਰਨਜੀਤ ਸਿੰਘ ਸੰਧੂ ਨੇ ਪੀਐਮ ਮੋਦੀ ਵੱਲੋਂ ਮੈਡਲ ਨੂੰ ਮਨਜ਼ੂਰ ਕੀਤਾ ਹੈ। ਅਮਰੀਕਾ ਦੇ ਮੌਜੂਦਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਭਾਰਤ ਅਤੇ ਅਮਰੀਕਾ ਦੀ ਸਟ੍ਰੈਟੇਜਿਕ ਪਾਰਟਨਰਸ਼ਿਪ ਨੂੰ ਵਧਾਉਣ ਵਿੱਚ ਉਹਨਾਂ ਦੀ ਲੀਡਰਸ਼ਿਪ ਦੇ ਲਈ ਅਮਰੀਕਾ ਦੇ ਇੱਕ ਉੱਚ ਸਨਮਾਨ ਲੀਜਨ ਆਫ ਮੈਰਿਟ ਦੇ ਨਾਲ ਸਨਮਾਨਿਤ ਕੀਤਾ ਹੈ। ਅਮਰੀਕਾ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਰਾਬਰਟ ਸੀ ਓਬਰਾਇਨ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਓਬਰਾਇਨ ਨੇ ਟਵੀਟ ਕਰਕੇ ਕਿਹਾ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆਪਣੀ ਲੀਡਰਸ਼ਿਪ ਦੇ ਰਾਹੀਂ ਅਮਰੀਕਾ ਭਾਰਤ ਦੀ ਸਟ੍ਰੈਟੇਜਿਕ ਪਾਰਟਨਰਸ਼ਿਪ ਨੂੰ ਵਧਾਉਣ ਦੇ ਲਈ ਲੀਜਨ ਆਫ ਮੈਰਿਟ ਪੇਸ਼ ਕੀਤਾ ਹੈ। ਇਸ ਮੈਡਲ ਦੀ ਸਥਾਪਨਾ 20 ਜੁਲਾਈ 1942 ਨੂੰ ਕਾਂਗਰਸ ਦੁਆਰਾ ਕੀਤੀ ਗਈ ਸੀ। ਇਹ ਅਵਾਰਡ ਅਮਰੀਕੀ ਫੌਜ, ਵਿਦੇਸ਼ੀ ਫੌਜ ਮੈਂਬਰਸ ਅਤੇ ਰਾਜਨੀਤਿਕ ਹਸਤੀਆਂ ਨੂੰ ਦਿੱਤਾ ਜਾਂਦਾ ਹੈ, ਜਿਨ੍ਹਾਂ ਨੇ ਸ਼ਾਨਦਾਰ ਸੇਵਾਵਾਂ ਅਤੇ ਉਪਲਬਧੀਆਂ ਹਾਸਲ ਕੀਤੀਆਂ ਹੋਣ। ਸੋ ਅਮਰੀਕਾ ਦੇ ਮੌਜੂਦਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਹ ਸਨਮਾਨ ਹੁਣ ਦਿੱਤਾ ਹੈ। ਕਰੀਮਾ ਬਲੋਚ ਦੀ ਟੋਰਾਂਟੋ ਦੇ ਵਿੱਚ ਮੌਤ ਹੋਈ ਹੈ। ਦੱਸਦੀ ਹੈ ਕਿ ਕਰੀਮਾ ਬਲੋਚ ਇੱਕ ਹਿਊਮਨ ਰਾਈਟ ਐਕਟਿਵਿਸਟ ਹੈ, ਜੋ ਕਿ 2016 ਦੇ ਵਿੱਚ ਕੈਨੇਡਾ ਆਈ ਸੀ। ਪਾਕਿਸਤਾਨ ਬਲੋਚਿਸਤਾਨ ਦੇ ਵਿੱਚ ਉਸ ਵੱਲੋਂ ਔਰਤਾਂ ਦੇ ਹੱਕ ਦੇ ਲਈ ਆਵਾਜ਼ ਚੁੱਕੀ ਗਈ ਸੀ। ਸਰਕਾਰ ਦੇ ਅਤਿਆਚਾਰ ਦੇ ਖਿਲਾਫ ਉਸਨੇ ਆਵਾਜ਼ ਬੁਲੰਦ ਕੀਤੀ ਗਈ ਸੀ, ਜਿਸ ਤੋਂ ਬਾਅਦ ਉਸਨੇ ਆ ਕੇ ਕੈਨੇਡਾ ਦੇ ਵਿੱਚ 2016 ਅੰਦਰ ਸ਼ਰਨ ਲਈ ਸੀ। ਸੋ ਟੋਰਾਂਟੋ ਦੇ ਵਿੱਚ ਪੁਲਿਸ ਨੂੰ ਉਸਦੀ ਲਾਸ਼ ਮਿਲੀ ਹੈ। ਅਜੇ ਇਸ ਦੀ ਪੜਤਾਲ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਉਸਦੀ ਮੌਤ ਦੇ ਪਿੱਛੇ ਕੀ ਕਾਰਨ ਨੇ। ਪਾਕਿਸਤਾਨ ਦੇ ਸੂਬੇ ਬਲੋਚਿਸਤਾਨ ਦੀ ਹਿਊਮਨ ਰਾਈਟਸ ਐਕਟਿਵਿਸਟ ਕਰੀਮਾ ਬਲੋਚ ਦੀ ਟੋਰਾਂਟੋ ਵਿਖੇ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਕਰੀਮਾ ਦੀ ਉਮਰ 35 ਸਾਲ ਸੀ। ਸਾਲ 2016 ਦੇ ਵਿੱਚ ਬਲੋਚ ਪਾਕਿਸਤਾਨ ਤੋਂ ਕੈਨੇਡਾ ਦੇ ਵਿੱਚ ਸ਼ਰਨ ਲੈਣ ਦੇ ਲਈ ਆਈ
ਅਤੇ ਹੁਣ ਟੋਰਾਂਟੋ ਦੇ ਵਿੱਚ ਉਸ ਨੂੰ ਮ੍ਰਿਤਕ ਪਾਇਆ ਗਿਆ। ਕਰੀਮਾ ਨੂੰ ਆਪਣੀ ਜਾਨ ਦੇ ਖਤਰੇ ਦਾ ਡਰ ਸੀ, ਜਿਸ ਦੇ ਚੱਲਦਿਆਂ ਉਹ ਸਾਲ 2016 ਦੇ ਵਿੱਚ ਪਾਕਿਸਤਾਨ ਤੋਂ ਭੱਜ ਕੇ ਕੈਨੇਡਾ ਆ ਗਈ ਸੀ। ਕਰੀਮਾ ਬਲੋਚ ਨੇ ਬਲੋਚਿਸਤਾਨ ਦੇ ਵਿੱਚ ਪਾਕਿਸਤਾਨੀ ਫੌਜ, ਔਰਤਾਂ ਦੇ ਹੱਕਾਂ ਅਤੇ ਸਰਕਾਰੀ ਅਤਿਆਚਾਰ ਦੇ ਵਿਰੁੱਧ ਆਵਾਜ਼ ਬੁਲੰਦ ਕੀਤੀ ਸੀ, ਜਿਸ ਤੋਂ ਬਾਅਦ ਉਸ ਨੂੰ ਪਾਕਿਸਤਾਨ ਛੱਡ ਕੇ ਕੈਨੇਡਾ ਆਉਣਾ ਪਿਆ। ਜਾਣਕਾਰੀ ਮੁਤਾਬਕ ਕਰੀਮਾ ਬਲੋਚ ਐਤਵਾਰ ਨੂੰ ਦੁਪਹਿਰ 3 ਵਜੇ ਦੇ ਕਰੀਬ ਟੋਰਾਂਟੋ ਤੋਂ ਲਾਪਤਾ ਹੋ ਗਈ ਸੀ। ਟੋਰਾਂਟੋ ਪੁਲਿਸ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਇਸ ਵਾਸਤੇ ਉਹਨਾਂ ਵੱਲੋਂ ਲੋਕਾਂ ਦੀ ਸਹਾਇਤਾ ਲਈ ਵੀ ਅਪੀਲ ਕੀਤੀ ਗਈ ਸੀ। ਪੁਲਿਸ ਨੂੰ ਕਰੀਮਾ ਬਲੋਚ ਦੀ ਲਾਸ਼ ਟੋਰਾਂਟੋ ਦੇ ਲੇਕਸ਼ੋਰ ਦੇ ਬਿਲਕੁਲ ਨੇੜੇ ਇੱਕ ਟਾਪੂ ਤੋਂ ਮਿਲੀ। ਬਲੋਚ ਦੇ ਪਤੀ ਹਮਲ ਹੈਦਰ ਅਤੇ ਭਰਾ ਵੱਲੋਂ ਲਾਸ਼ ਦੀ ਪਹਿਚਾਣ ਕੀਤੀ ਗਈ। ਅਜੇ ਤੱਕ ਇਸ ਮੌਤ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਕਿਹਨਾਂ ਕਾਰਨਾਂ ਦੇ ਕਰਕੇ ਕਰੀਮਾ ਦੀ ਮੌਤ ਹੋਈ ਹੈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤਾਂ ਕਿ ਇਸ ਦੇ ਪਿੱਛੇ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਸਕੇ। ਐਪਲ ਹੁਣ ਆਪਣੀ ਇਲੈਕਟ੍ਰਿਕ ਕਾਰ ਲਾਂਚ ਕਰਨ ਦੀ ਤਿਆਰੀ ਕਰ ਰਿਹਾ ਹੈ। ਪਹਿਲਾਂ ਖਬਰਾਂ ਆਈਆਂ ਸਨ 2014 ਦੇ ਵਿੱਚ ਇਸ ਨੂੰ ਲਾਂਚ ਕੀਤਾ ਜਾ ਸਕਦਾ ਹੈ, ਪਰ ਇਸ ਤੋਂ ਬਾਅਦ ਐਪਲ ਨੇ ਆਪਣੇ ਗੈਜਟਸ ਦੇ ਉੱਪਰ ਜ਼ਿਆਦਾ ਧਿਆਨ ਦਿੱਤਾ ਤੇ ਇੱਕ ਤੋਂ ਬਾਅਦ ਇੱਕ, ਚਾਹੇ ਮੋਬਾਈਲ ਫੋਨ ਹੋਣ, ਲੈਪਟਾਪ ਹੋਣ ਜਾਂ ਹੋਰ ਇਲੈਕਟ੍ਰੋਨਿਕ ਗੈਜਟਸ, ਉਹਨਾਂ ਨੂੰ ਮਾਰਕੀਟ ਦੇ ਵਿੱਚ ਉਤਾਰਿਆ। ਕਿਹਾ ਜਾ ਰਿਹਾ ਹੈ ਕਿ 2024 ਤੱਕ ਇਸ ਕਾਰ ਨੂੰ ਲਾਂਚ ਕੀਤਾ ਜਾ ਸਕਦਾ ਹੈ। ਐਪਲ ਸਮੇਂ-ਸਮੇਂ ਦੇ ਉੱਪਰ ਆਪਣੇ ਗੈਜਟਸ ਮਾਰਕੀਟ ਦੇ ਵਿੱਚ ਉਤਾਰਦਾ ਰਹਿੰਦਾ ਹੈ ਤੇ ਹੁਣ ਐਪਲ ਆਪਣੀ ਨਵੀਂ ਕਾਰ ਲਾਂਚ ਕਰੇਗਾ। ਜੀ ਹਾਂ, ਅਜਿਹਾ ਐਪਲ ਵੱਲੋਂ ਇੱਕ ਨਵਾਂ ਕਦਮ ਪੁੱਟਿਆ ਜਾ ਰਿਹਾ ਹੈ। ਕਈ ਇਲੈਕਟ੍ਰਿਕ ਪ੍ਰੋਡਕਟਸ ਲਾਂਚ ਕਰਨ ਵਾਲੀ ਦੁਨੀਆ ਦੀ ਸਭ ਤੋਂ ਪ੍ਰਸਿੱਧ ਕੰਪਨੀ ਐਪਲ ਹੁਣ ਇਲੈਕਟ੍ਰਿਕ ਕਾਰ ਲਾਂਚ ਕਰਨ ਦੀ ਯੋਜਨਾ ਬਣਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਸਾਲ 2024 ਤੱਕ ਐਪਲ ਦੀ ਇਲੈਕਟ੍ਰਿਕ ਕਾਰ ਬਾਜ਼ਾਰ ਦੇ ਵਿੱਚ ਆਵੇਗੀ। ਇੱਥੇ ਧਿਆਨ ਦੇਣ ਯੋਗ ਗੱਲ ਹੈ ਕਿ ਆਪਣੀ ਇਲੈਕਟ੍ਰਿਕ ਕਾਰ ਦੇ ਲਈ ਬੈਟਰੀ ਤਕਨੀਕ ਐਪਲ ਆਪ ਡਿਵੈਲਪ ਕਰ ਰਿਹਾ ਹੈ। ਇਹ ਕਾਰ ਬਿਹਤਰੀਨ ਮਾਈਲੇਜ ਦੇਵੇਗੀ। ਐਪਲ ਕੰਪਨੀ ਸੈਲਫ ਡਰਾਈਵਿੰਗ ਕਾਰ ਬਣਾਉਣ ਦੇ ਪਲਾਨ ਤੇ ਕੰਮ ਕਰ ਰਹੀ ਹੈ, ਜੋ ਸ਼ਾਇਦ ਫਿਊਚਰ ਮੋਬਿਲਿਟੀ ਦੇ ਲਈ ਐਗਜ਼ਾਮਪਲ ਬਣੇ। ਇੱਧਰ ਐਪਲ ਦੀ ਆਉਣ ਵਾਲੀ ਇਲੈਕਟ੍ਰਿਕ ਕਾਰ ਦੀ ਖਬਰ ਆਈ ਤੇ ਉਧਰ ਅਮਰੀਕਾ ਦੀ ਕੰਪਨੀ ਟੈਸਲਾ ਦੀ ਟੈਨਸ਼ਨ ਵੱਧ ਗਈ ਹੈ, ਕਿਉਂਕਿ ਦੋਨੇ ਹੀ ਕੰਪਨੀਆਂ ਆਪਣੇ ਪ੍ਰੀਮੀਅਮ ਪ੍ਰੋਡਕਟਸ ਦੇ ਲਈ ਜਾਣੀਆਂ ਜਾਂਦੀਆਂ ਹਨ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ ਕਿ ਐਪਲ ਦੀ ਇਲੈਕਟ੍ਰਿਕ ਕਾਰ ਦੀ ਲੁੱਕ, ਫੀਚਰ, ਪਾਵਰ ਤੇ ਬੈਟਰੀ ਦੇ ਮਾਮਲੇ ਦੇ ਵਿੱਚ ਕੀ ਕੁਝ ਨਵਾਂ ਸਾਹਮਣੇ ਆਉਂਦਾ ਹੈ ਅਤੇ ਇਹ ਬਾਕੀ ਕਾਰ ਕੰਪਨੀਆਂ ਨੂੰ ਕਿੰਨੀ ਟੱਕਰ ਦਿੰਦੀ ਹੈ। ਦੱਸ ਦਈਏ ਕਿ ਐਪਲ ਦੀ ਕਾਰ ਬਾਰੇ ਸਭ ਤੋਂ ਪਹਿਲਾਂ 2014 ਦੇ ਵਿੱਚ ਖਬਰ ਸਾਹਮਣੇ ਆਈ ਸੀ, ਪਰ ਬਾਅਦ ਦੇ ਵਿੱਚ ਐਪਲ ਨੇ ਆਪਣੀ ਟੈਕਨੋਲੋਜੀ ਅਤੇ ਸੌਫਟਵੇਅਰ ਦੇ ਡਿਵੈਲਪਮੈਂਟ ਤੱਕ ਖੁਦ ਤੇ ਫੋਕਸ ਕੀਤਾ ਅਤੇ ਹਰ ਸਾਲ ਇੱਕ ਤੋਂ ਵੱਧ ਕੇ ਇੱਕ ਜ਼ਬਰਦਸਤ ਪ੍ਰੋਡਕਟ ਲਾਂਚ ਕੀਤੇ। ਤੇ ਹੁਣ ਖਬਰ ਸਾਹਮਣੇ ਆਈ ਹੈ ਕਿ ਆਖਿਰਕਾਰ ਐਪਲ 2024 ਤੱਕ ਆਪਣੀ ਇਲੈਕਟ੍ਰਿਕ ਕਾਰ ਬਾਜ਼ਾਰ ਦੇ ਵਿੱਚ ਉਤਾਰ ਹੀ ਦੇਵੇਗਾ। ਅਮਰੀਕਾ ਦੇ ਨਿਊਯਾਰਕ ਤੋਂ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿਸ ਨੇ ਸਾਰਿਆਂ ਦੀਆਂ ਅੱਖਾਂ ਨਮ ਕਰ ਦਿੱਤੀਆਂ। ਦਰਅਸਲ ਇੱਕ ਮਾਂ ਆਪਣੀ ਨਵਜੰਮੀ ਬੱਚੀ ਨੂੰ ਬਾਹਾਂ ਦੇ ਵਿੱਚ ਲੈਣ ਨੂੰ ਤਰਸਦੀ ਰਹੀ, ਪਰ ਉਸ ਦੀ ਮੌਤ ਹੋ ਗਈ। ਇਸ ਔਰਤ ਦੀ ਮੌਤ ਕੋਵਿਡ-19 ਦੇ ਚੱਲਦਿਆਂ ਹੋਈ। ਇਸ ਬੱਚੀ ਨੂੰ ਜਨਮ ਦੇਣ ਤੋਂ ਬਾਅਦ ਔਰਤ ਕੋਰੋਨਾ ਪੋਜ਼ਿਟਿਵ ਪਾਈ ਗਈ। ਆਪਣੀ ਬੱਚੀ ਦੀ ਵੀਡੀਓ ਕਾਲ ਦੇ ਉੱਪਰ ਇਸ ਔਰਤ ਨੇ ਤਸਵੀਰ ਦੇਖੀ, ਜਿਸ ਤੋਂ ਬਾਅਦ ਦਮ ਤੋੜ ਦਿੱਤਾ। ਉਸ ਵੱਲੋਂ ਲਗਾਤਾਰ ਉਮੀਦ ਕੀਤੀ ਜਾ ਰਹੀ ਸੀ ਕਿ ਉਹ ਕੋਰੋਨਾ ਵਾਇਰਸ ਨੂੰ ਮਾਤ ਦੇ ਲੇਗੀ ਅਤੇ ਜਾ ਕੇ ਆਪਣੀ ਬੱਚੀ ਨੂੰ ਬਾਹਾਂ ਵਿੱਚ ਭਰ ਲੇਗੀ, ਪਰ ਅਜਿਹਾ ਨਹੀਂ ਹੋ ਸਕਿਆ। ਅਮਰੀਕਾ ਤੋਂ ਇੱਕ ਅਜਿਹੀ ਖਬਰ ਸਾਹਮਣੇ ਆਈ ਜਿੱਥੇ ਇੱਕ ਮਾਂ ਆਪਣੀ ਨਵਜੰਮੀ ਬੱਚੀ ਨੂੰ ਬਾਹਾਂ 'ਚ ਲੈਣ ਤੋਂ ਤਰਸਦੀ ਰਹੀ ਅਤੇ ਇਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਗਈ। ਅਮਰੀਕਾ ਦੇ ਵਿੱਚ ਕੋਵਿਡ-19 ਦੇ ਕਰਕੇ ਸਭ ਤੋਂ ਜ਼ਿਆਦਾ ਮੌਤਾਂ ਹੋਈਆਂ। ਕੋਰੋਨਾ ਵਾਇਰਸ ਦਾ ਗੰਭੀਰ ਰੂਪ ਇਸ ਸਮੇਂ ਅਮਰੀਕਾ ਦੇ ਵਿੱਚ ਹੀ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਇਨਫੈਕਸ਼ਨ ਦੇ ਕੇਸਿਸ ਲਗਾਤਾਰ ਵਧਦੇ ਜਾ ਰਹੇ ਨੇ। ਹੁਣ ਤੱਕ 3,16,000 ਦੇ ਕਰੀਬ ਲੋਕਾਂ ਦੀ ਜਾਨ ਜਾ ਚੁੱਕੀ ਹੈ। ਇਸ ਦੇ ਨਾਲ ਹੀ ਅਮਰੀਕਾ ਦੇ ਨਿਊਯਾਰਕ ਤੋਂ ਅਜਿਹੀ ਖਬਰ ਸਾਹਮਣੇ ਆਈ ਜਿਸ ਨੇ ਸਾਰਿਆਂ ਦੀਆਂ ਅੱਖਾਂ ਭਰ ਦਿੱਤੀਆਂ। ਦਰਅਸਲ ਇੱਕ ਨਵਜੰਮੀ ਬੱਚੀ ਨੂੰ ਜਨਮ ਦੇਣ ਦੇ ਕੁਝ ਦਿਨ ਬਾਅਦ ਕੋਰੋਨਾ ਦੇ ਚੱਲਦਿਆਂ ਮਾਂ ਦੁਨੀਆ ਨੂੰ ਅਲਵਿਦਾ ਕਹਿ ਗਈ। ਇਸ ਦਾ ਨਾਮ ਵਨੇਸਾ ਹੈ, ਜਿਸ ਨੇ ਹਾਲ ਹੀ ਦੇ ਵਿੱਚ ਇੱਕ ਸਿਹਤਮੰਦ ਬੱਚੀ ਨੂੰ ਜਨਮ ਦਿੱਤਾ। ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ। ਬੱਚੀ ਦੇ ਜਨਮ ਦੇ 5 ਦਿਨ ਬਾਅਦ ਹੀ ਉਸ ਦੀ ਮਾਂ ਵਨੇਸਾ ਕੋਵਿਡ-19 ਪੋਜ਼ਿਟਿਵ ਪਾਈ ਗਈ। ਕੋਰੋਨਾ ਹੋਣ ਤੋਂ ਬਾਅਦ ਡਾਕਟਰਾਂ ਨੇ ਵਨੇਸਾ ਨੂੰ ਉਸ ਦੀ ਧੀ ਤੋਂ ਅਲੱਗ ਕਰ ਦਿੱਤਾ ਤਾਂ ਕਿ ਇਸ ਦਾ ਅਸਰ ਕੋਈ ਵੀ ਬੱਚੀ ਦੇ ਉੱਪਰ ਨਾ ਪਵੇ ਅਤੇ ਬੱਚੀ ਇਸ ਇਨਫੈਕਸ਼ਨ ਦੀ ਸ਼ਿਕਾਰ ਨਾ ਹੋਵੇ। ਥੋੜੇ ਦਿਨ ਬਾਅਦ ਵਨੇਸਾ ਨੇ ਆਪਣੀ ਨੰਨੀ ਧੀ ਦਾ ਚਿਹਰਾ ਵੀਡੀਓ ਕਾਲ ਦੇ ਉੱਤੇ ਦੇਖਿਆ ਅਤੇ ਉਸ ਦੀ ਮੌਤ ਹੋ ਗਈ। ਵਨੇਸਾ ਆਪਣੀ ਧੀ ਨੂੰ ਗੋਦ ਵਿੱਚ ਵੀ ਨਹੀਂ ਚੁੱਕ ਸਕੀ। ਆਖਰੀ ਸਮੇਂ ਤੱਕ ਉਸ ਨੂੰ ਉਮੀਦ ਸੀ ਕਿ ਉਹ ਜਲਦ ਹੀ ਕੋਰੋਨਾ ਦੀ ਜੰਗ ਜਿੱਤ ਲਵੇਗੀ ਅਤੇ ਜਾ ਕੇ ਆਪਣੀ ਧੀ ਨੂੰ ਗਲੇ ਲਗਾ ਲਵੇਗੀ,
ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਬੱਚੀ ਨੂੰ ਟੱਕਰ ਮਾਰਨ ਵਾਲੀ ਔਰਤ ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਹੈ। 2017 ਦੇ ਵਿੱਚ ਇਹ ਘਟਨਾ ਵਾਪਰੀ ਸੀ। ਇਹ ਬੱਚੀ ਆਪਣੇ ਸਕੂਲ ਜਾ ਰਹੀ ਸੀ ਜਿਸ ਸਮੇਂ ਇਸ ਔਰਤ ਵੱਲੋਂ ਟੱਕਰ ਮਾਰੀ ਗਈ ਹੈ। ਉਸ ਤੋਂ ਬਾਅਦ ਬੱਚੀ ਨੂੰ ਬ੍ਰੇਨ ਡੈਮੇਜ ਹੋ ਗਿਆ। ਵਿਟਨੈਸ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਕਿ ਕ੍ਰਾਸਵੇ ਦੇ ਉੱਪਰ ਪਹੁੰਚਣ ਤੋਂ ਪਹਿਲਾਂ ਲੜਕੀ ਨੇ ਆਸ-ਪਾਸ ਦੇਖਿਆ ਸੀ, ਉਸ ਤੋਂ ਬਾਅਦ ਉਸ ਨੂੰ ਟੱਕਰ ਮਾਰੀ ਗਈ ਹੈ। 2017 ਦੇ ਵਿੱਚ ਹੀ ਇਸ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਹੁਣ ਇਸ ਦੇ ਉੱਪਰ ਕਾਰਵਾਈ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਹੁਣ ਇਸ ਔਰਤ ਨੂੰ 2 ਸਾਲ ਤੱਕ ਜੇਲ੍ਹ ਵਿੱਚ ਰਹਿਣਾ ਪਵੇਗਾ। ਇੱਕ 11 ਸਾਲ ਦੀ ਬੱਚੀ ਨੂੰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਟੱਕਰ ਮਾਰਨ ਦੇ ਦੋਸ਼ ਦੇ ਚੱਲਦਿਆਂ ਔਰਤ ਨੂੰ 2 ਸਾਲ ਦੀ ਸਜ਼ਾ ਦਿੱਤੀ ਗਈ ਹੈ। ਇਸ 11 ਸਾਲ ਦੀ ਬੱਚੀ ਨੂੰ ਟੱਕਰ ਲੱਗਣ ਤੋਂ ਬਾਅਦ ਉਸ ਨੂੰ ਬ੍ਰੇਨ ਡੈਮੇਜ ਹੋ ਗਿਆ ਸੀ। ਇਹ ਘਟਨਾ 2017 ਦੀ ਹੈ। ਟੈਨੇਸਾ ਨੂਰਿਕ ਨਾਮ ਦੀ ਇਸ ਔਰਤ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ ਸੀ ਜਦੋਂ 2017 ਦੇ ਵਿੱਚ ਉਸਨੇ ਇਸ ਮਾਸੂਮ ਬੱਚੀ ਨੂੰ ਟੱਕਰ ਮਾਰੀ ਸੀ ਅਤੇ ਹੁਣ ਇਸ ਨੂੰ ਸਲਾਖਾਂ ਦੇ ਪਿੱਛੇ 2 ਸਾਲ ਤੱਕ ਰਹਿਣਾ ਪਵੇਗਾ। ਇਸ ਦੇ ਨਾਲ ਹੀ 3 ਸਾਲ ਦੇ ਲਈ ਇਸ ਔਰਤ ਨੂੰ ਗੱਡੀ ਚਲਾਉਣ ਦੀ ਵੀ ਮਨਾਹੀ ਰਹੇਗੀ, ਜਾਣੀ ਕਿ ਇਸ ਉੱਪਰ ਬੈਨ ਲਗਾਇਆ ਗਿਆ ਹੈ। ਜਿਸ ਬੱਚੀ ਦੇ ਨਾਲ ਇਹ ਘਟਨਾ ਵਾਪਰੀ ਸੀ ਉਸ ਦਾ ਨਾਮ ਲੈਲਾ ਬੁਈ ਹੈ। ਜਿਸ ਦਿਨ 20 ਦਸੰਬਰ 2017 ਨੂੰ ਇਹ ਘਟਨਾ ਵਾਪਰੀ ਉਸ ਵੇਲੇ ਲੈਲਾ ਸਕੂਲ ਜਾ ਰਹੀ ਸੀ। ਵਿਟਨੈਸ ਵੱਲੋਂ ਦੱਸਿਆ ਗਿਆ ਕਿ ਕ੍ਰਾਸ ਵਾਕ ਤੇ ਦਾਖਲ ਹੋਣ ਤੋਂ ਪਹਿਲਾਂ ਇਸ ਬੱਚੀ ਨੇ ਆਸ-ਪਾਸ ਆਲੇ ਦੁਆਲੇ ਚੰਗੀ ਤਰ੍ਹਾਂ ਦੇ ਨਾਲ ਦੇਖਿਆ, ਪਰ ਕਾਰ ਵੱਲੋਂ ਉਸ ਨੂੰ ਟੱਕਰ ਮਾਰੀ ਗਈ, ਜਿਸ ਦੇ ਚੱਲਦਿਆਂ ਇਸ ਬੱਚੀ ਨੂੰ ਬ੍ਰੇਨ ਡੈਮੇਜ ਹੋ ਗਿਆ ਤੇ ਅਜਿਹਾ ਕਰਨ ਦੇ ਉੱਪਰ ਇਸ ਔਰਤ ਨੂੰ ਸਖਤ ਸਜ਼ਾ ਦਿੱਤੀ ਗਈ ਹੈ, ਜਿਸ ਦੇ ਚੱਲਦਿਆਂ 2 ਸਾਲ ਤੱਕ ਇਸ ਨੂੰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਕੈਨੇਡਾ ਦੇ 에ਅਰਪੋਰਟ ਦੇ ਉੱਪਰ ਜ਼ਿਆਦਾ ਧਿਆਨ ਦੇ ਨਾਲ ਟੈਸਟ ਕੀਤੇ ਜਾਣ ਤਾਂ ਹਾਲਾਤਾਂ ਨੂੰ ਕਾਬੂ ਦੇ ਵਿੱਚ ਕੀਤਾ ਜਾ ਸਕਦਾ ਹੈ। ਇਸ ਗੱਲ ਦਾ ਪ੍ਰਗਟਾਵਾ ਕੀਤਾ ਹੈ ਓਨਟਾਰੀਓ ਪ੍ਰੀਮੀਅਰ ਡਗ ਫੋਰਡ ਵੱਲੋਂ। ਉਹਨਾਂ ਕਿਹਾ ਕਿ ਸਰਕਾਰ ਇਸ ਦੇ ਵੱਲ ਅਜੇ ਧਿਆਨ ਨਹੀਂ ਦਿੰਦੀ। ਜੇਕਰ ਸਰਕਾਰ ਇਸ ਦੇ ਵੱਲ ਧਿਆਨ ਦੇਵੇ ਤਾਂ ਫਿਰ ਜਿਹੜੇ ਕੋਵਿਡ ਕੇਸ ਨੇ ਉਹਨਾਂ ਨੂੰ ਕਾਫੀ ਹੱਦ ਤੱਕ ਕੰਟਰੋਲ ਕੀਤਾ ਜਾ ਸਕਦਾ ਹੈ ਜਾਂ ਫਿਰ ਉਸ ਦੇ ਫੈਲਾਅ ਨੂੰ ਰੋਕਿਆ ਜਾ ਸਕਦਾ ਹੈ। ਇੱਕ ਪਾਸੇ ਬ੍ਰਿਟੇਨ ਤੋਂ ਕੋਵਿਡ-19 ਦਾ ਨਵਾਂ ਸਟ੍ਰੇਨ ਸਾਹਮਣੇ ਆਇਆ, ਜਿਸ ਨੇ ਬਾਕੀ ਦੇਸ਼ਾਂ ਦੀ ਚਿੰਤਾ ਵਧਾ ਦਿੱਤੀ। ਕਦਮ ਕੈਨੇਡਾ ਵਾਲੇ ਪਾਸਿਓਂ ਵੀ ਚੁੱਕਿਆ ਗਿਆ, ਜਿੱਥੇ ਫਲਾਈਟਸ ਦੇ ਉੱਪਰ 72 ਘੰਟਿਆਂ ਦੇ ਲਈ ਬ੍ਰਿਟੇਨ ਦੇ ਨਾਲ ਰੋਕ ਲਗਾ ਦਿੱਤੀ ਗਈ। ਬ੍ਰਿਟੇਨ ਦੇ ਵਿੱਚ ਕੋਰੋਨਾ ਵਾਇਰਸ ਦਾ ਨਵਾਂ ਖਤਰਨਾਕ ਰੂਪ ਮਿਲਿਆ। ਉਸ ਤੋਂ ਬਾਅਦ ਕਈ ਇੰਟਰਨੈਸ਼ਨਲ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ। ਇਸ ਦੇ ਚੱਲਦਿਆਂ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਵੱਲੋਂ ਇਸ ਨਾਲ ਸੰਬੰਧਿਤ ਵੱਡੀ ਗੱਲ ਕਹੀ ਗਈ ਹੈ। ਉਹਨਾਂ ਕਿਹਾ ਕਿ ਕੋਰੋਨਾ ਦੇ ਕਾਰਨ ਇੰਟਰਨੈਸ਼ਨਲ ਯਾਤਰੀਆਂ ਦੇ ਕੋਰੋਨਾ ਟੈਸਟ ਹਵਾਈ ਅੱਡਿਆਂ ਦੇ ਉੱਪਰ ਬਹੁਤ ਚੰਗੀ ਤਰ੍ਹਾਂ ਕਰਨੇ ਚਾਹੀਦੇ ਹਨ। ਡਗ ਫੋਰਡ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਪਿਛਲੇ ਹਫ਼ਤੇ ਟੋਰਾਂਟੋ ਪੀਅਰਸਨ ਹਵਾਈ ਅੱਡੇ ਦੇ ਉੱਪਰ 64,000 ਯਾਤਰੀ ਪਹੁੰਚੇ, ਪਰ ਉਹਨਾਂ ਦੇ ਟੈਸਟ ਚੰਗੀ ਤਰ੍ਹਾਂ ਨਹੀਂ ਕੀਤੇ ਗਏ। ਉਹਨਾਂ ਕਿਹਾ ਕਿ ਜੇਕਰ ਲੋਕਾਂ ਦੇ ਹਵਾਈ ਅੱਡਿਆਂ ਦੇ ਉੱਪਰ ਹੀ ਚੰਗੀ ਤਰ੍ਹਾਂ ਟੈਸਟ ਕੀਤੇ ਜਾਣ ਤਾਂ ਫਿਰ ਕੋਰੋਨਾ ਮਾਮਲੇ ਦੇਸ਼ ਵਿੱਚ ਵਧਣ ਤੋਂ ਰੋਕੇ ਜਾ ਸਕਦੇ ਹਨ, ਪਰ ਅਜਿਹਾ ਅਸਲ ਦੇ ਵਿੱਚ ਨਹੀਂ ਹੋ ਰਿਹਾ। ਜੇਕਰ 10 ਵਿਅਕਤੀ ਵੀ ਬਿਨਾਂ ਟੈਸਟ ਕੀਤੇ ਦੇਸ਼ ਵਿੱਚ ਦਾਖਲ ਹੋ ਜਾਂਦੇ ਹਨ ਤਾਂ ਕਈ ਲੋਕਾਂ ਨੂੰ ਉਹ ਇਹ ਵਾਇਰਸ ਦੇ ਸਕਦੇ ਹਨ, ਜਾਣੀ ਕਿ ਕਈ ਲੋਕਾਂ ਨੂੰ ਕੋਰੋਨਾ ਪੀੜਤ ਕਰ ਸਕਦੇ ਹਨ। ਉਹਨਾਂ ਕਿਹਾ ਕਿ ਫੈਡਰਲ ਸਰਕਾਰ ਨੂੰ ਇਸ ਉੱਤੇ ਵਧੇਰੇ ਧਿਆਨ ਦੇਣ ਦੀ ਜ਼ਰੂਰਤ ਹੈ। ਕੈਲਗਰੀ ਹਵਾਈ ਅੱਡੇ ਤੇ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ। ਇਸ ਦੌਰਾਨ ਹਵਾਈ ਅੱਡੇ ਤੇ ਟੈਸਟ ਦੇ ਬਾਅਦ ਨੈਗੇਟਿਵ ਟੈਸਟ ਵਾਲਾ ਵਿਅਕਤੀ 7 ਦਿਨ ਬਾਅਦ ਦੁਬਾਰਾ ਟੈਸਟ ਕਰਵਾਉਂਦਾ ਸੀ ਅਤੇ ਕੁਆਰੰਟਾਈਨ ਦੇ ਵਿੱਚ ਨਹੀਂ ਰਹਿੰਦਾ ਸੀ, ਪਰ ਕੁਝ ਮਾਮਲਿਆਂ ਦੇ ਵਿੱਚ ਦੂਜੀ ਵਾਰ ਟੈਸਟ ਦੌਰਾਨ ਲੋਕ ਕੋਰੋਨਾ ਪੋਜ਼ਿਟਿਵ ਪਾਏ ਗਏ। ਇਸ ਦੇ ਲਈ ਕੁਆਰੰਟਾਈਨ ਨਿਯਮਾਂ ਨੂੰ ਸਖਤੀ ਨਾਲ ਲਾਗੂ ਕਰਵਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਜੋ ਬ੍ਰਿਟੇਨ ਦੇ ਵਿੱਚ ਨਵਾਂ ਕੋਵਿਡ-19 ਦਾ ਸਟ੍ਰੇਨ ਮਿਲਿਆ ਹੈ, ਉਸ ਦੇ ਨਾਲ ਕਿਤੇ ਨਾ ਕਿਤੇ ਹੋਰ ਚਿੰਤਾ ਵੱਧ ਗਈ ਹੈ। ਅਜਿਹੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਸਾਨੂੰ ਜ਼ਰੂਰਤ ਹੈ ਕਿ ਪਹਿਲਾਂ ਤੋਂ ਹੀ ਸਖਤ ਕਦਮ ਚੱਕ ਲਈਏ ਤਾਂ ਕਿ ਇਸ ਦੇ ਫੈਲਾਅ ਨੂੰ ਰੋਕਿਆ ਜਾ ਸਕੇ। I'd like to take a moment to address the situation at our borders. You know, my friends, this is absolutely critical right now. We have over 60,000 international passengers coming into Pearson Airport every week with minimal checks in place right now. And as we all know, with this deadly new strain of COVID-19 spreading around the world at an alarming rate, we just can't take unnecessary risks. And we're all doing our part here in Ontario. People here are shouldering a terrible, terrible burden, along with businesses too. So we're doing what we have to inside Ontario, but there's just not enough to protect us from the threats coming in from outside at our borders on a daily basis. So without further action by the federal government at our borders, we remain at extreme risk right now.
And that's why our government has been calling on the feds for months for testing at airports, for further tightening of the borders. And this is bare minimum we can expect. And despite, our repeated calls, we hear every week about dozens of flights coming in unchecked and bringing in COVID with them. And it's unacceptable. And I'm fully prepared, and I always have been, because let me be very clear, the federal government's been a phenomenal partner, been very collaborative the whole time, and we're just asking the federal government on this. We need to work together to secure the borders of our country from this new deadly strain. It's as simple as that, and I know that they also take this seriously. I know they do. I know the Prime Minister takes this seriously. I know the Deputy Prime Minister takes this seriously. So, I just want to work with them. And my friends, this new strain of COVID, it's a massive threat that we just can't take lightly. And we need to do everything possible to prevent it from getting into Canada. And we're prepared to do whatever we can right here in Ontario to help the federal government shore up our borders. We're partners. We can work together. And I've directed our officials to begin preparing infrastructure necessary for testing at our airports. And I hope we won't have to go it alone, but we're prepared to do that if we must. So we just can't wait any longer. And today I'm also calling on the federal government to immediately implement a requirement for pre-departure tests for anyone seeking entry into our country. So folks, this is basic screening measures that can help protect Canadians, and a requirement of a departure test is something that countless other countries have required for months. And I can say, as Canadians, if we want to travel abroad, many countries won't let us in without a pre-departure test, and it makes sense. But we're letting tens of thousands of people into our country every week without the basic screening requirements. And there's no reason why we should not expect the basic level of screening here in Canada. And I stand by, ready to work with the federal government on this. And I just want to get this done. That's all I want to do. I want to work collaboratively. This is a no-brainer. And by the way, the pre-screening or the pre-test before people come into our country, it puts no burden on us, none whatsoever. It doesn't cost us anything. But when people fly in, we want to make sure you get tested. And for any reason you aren't getting tested, we should have mandatory testing. It's as simple as that, folks. ਕੈਨੇਡਾ ਦੇ ਵਿੱਚ ਪੰਜਾਬੀ ਭਾਈਚਾਰੇ ਵੱਲੋਂ ਕਿਸਾਨਾਂ ਦੇ ਲਈ ਆਪਣਾ ਮੋਰਚਾ ਖੋਲ੍ਹਿਆ ਹੋਇਆ ਹੈ। ਵੱਖ-ਵੱਖ ਤਰ੍ਹਾਂ ਦੀਆਂ ਕਾਰ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਪ੍ਰੋਟੈਸਟ ਆਪਣੇ ਤਰੀਕੇ ਦਾ ਇੱਥੋਂ ਕੀਤਾ ਜਾ ਰਿਹਾ ਹੈ। ਹੁਣ ਇਹ ਗੱਲ ਕਹੀ ਜਾ ਰਹੀ ਹੈ, ਅਪੀਲ ਕੀਤੀ ਜਾ ਰਹੀ ਹੈ ਲੋਕਾਂ ਨੂੰ ਕਿ ਉਹ ਵੀ ਇਸ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਉਣ, ਜਿਸ ਦੇ ਲਈ ਜੋ ਵੈਨਕੂਵਰ ਅਸੈਂਬਲੀ ਤੱਕ ਇੱਕ ਰੈਲੀ ਵੀ ਰੱਖੀ ਗਈ ਹੈ, ਜਿੱਥੇ ਪ੍ਰਦਰਸ਼ਨ 'ਚ ਵੱਖ-ਵੱਖ ਲੋਕ ਸ਼ਮੂਲੀਅਤ ਕਰਨਗੇ। ਨਾਲ ਹੀ ਕਿਹਾ ਗਿਆ ਹੈ ਕਿ ਭੁੱਖ ਹੜਤਾਲ ਵੀ, ਉਸ ਦੇ ਲਈ ਸਮਾਂ ਵੀ ਦੱਸਿਆ ਗਿਆ ਹੈ ਕਿ ਲੋਕ ਆਪਣੇ ਘਰਾਂ ਦੇ ਵਿੱਚ ਕਰ ਸਕਦੇ ਨੇ। 23 ਦਸੰਬਰ ਤੋਂ ਲੈ ਕੇ 27 ਦਸੰਬਰ ਤੱਕ ਬ੍ਰਿਟਿਸ਼ ਕੋਲੰਬੀਆ ਦੇ ਸਾਰੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਕਿਸਾਨਾਂ ਦੇ ਲਈ ਅਰਦਾਸ ਕੀਤੀ ਜਾਏਗੀ। ਨਾਲ ਹੀ ਅਪੀਲ ਕੀਤੀ ਗਈ ਹੈ ਕਿ ਕੋਵਿਡ-19 ਦੀਆਂ ਗਾਈਡਲਾਈਨਸ ਨੂੰ ਆਪਣੇ ਧਿਆਨ ਵਿੱਚ ਰੱਖਦਿਆਂ ਹੀ ਇਸ ਵਿੱਚ ਸ਼ਮੂਲੀਅਤ ਜਾਣੀ ਕਿ ਸ਼ਾਮਿਲ ਹੋ ਜਾਣ। ਕਿਸਾਨ ਅੰਦੋਲਨ ਦਾ ਮੁੱਦਾ ਵਿਦੇਸ਼ਾਂ ਦੇ ਵਿੱਚ ਵੀ ਭਖਿਆ ਪਿਆ ਹੈ। ਲਗਾਤਾਰ ਕੈਨੇਡਾ ਦੇ ਵਿੱਚ ਵੀ ਕਿਸਾਨਾਂ ਦੇ ਹੱਕ 'ਚ ਕਾਰ ਰੈਲੀਆਂ ਕੱਢੀਆਂ ਜਾ ਰਹੀਆਂ ਹਨ। ਇੱਕ ਵਾਰ ਫਿਰ ਕੈਨੇਡਾ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਅਪੀਲ ਕੀਤੀ ਗਈ ਹੈ। 23 ਦਸੰਬਰ ਅਤੇ 24 ਦਸੰਬਰ ਨੂੰ ਵੋਲੰਟਰੀਲੀ ਹੰਗਰ ਸਟ੍ਰਾਈਕ ਜਾਣੀ ਕਿ ਭੁੱਖ ਹੜਤਾਲ ਕਰਨ ਦੇ ਲਈ ਕਿਹਾ ਗਿਆ ਹੈ, ਜਿਸ ਦੇ ਲਈ ਸਵੇਰੇ 8 ਵਜੇ ਤੋਂ ਸ਼ਾਮ 4 ਵਜੇ ਤੱਕ ਦਾ ਸਮਾਂ ਰੱਖਿਆ ਗਿਆ। ਇਸ ਅਨੁਸਾਰ ਜੋ ਭੁੱਖ ਹੜਤਾਲ ਕਰਨਾ ਚਾਹੇ ਉਹ ਆਪਣੇ ਘਰ ਦੇ ਵਿੱਚ ਵੀ ਕਰ ਸਕਦਾ ਹੈ। ਇਸ ਤੋਂ ਬਾਅਦ 25 ਦਸੰਬਰ ਅਤੇ 26 ਦਸੰਬਰ ਨੂੰ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਦੇ ਲਈ 12 ਵਜੇ ਦਾ ਸਮਾਂ ਤੈਅ ਕੀਤਾ ਗਿਆ ਹੈ। ਇਸ ਦੌਰਾਨ ਸਿਨੇਪਲੈਕਸ ਸਰੀ ਤੋਂ ਰੈਲੀ ਵੈਨਕੂਵਰ ਐਮਬੈਸੀ ਤੱਕ ਜਾਵੇਗੀ। 23 ਦਸੰਬਰ ਤੋਂ 27 ਦਸੰਬਰ ਤੱਕ ਸ਼ਾਮ ਵੇਲੇ ਬ੍ਰਿਟਿਸ਼ ਕੋਲੰਬੀਆ ਦੇ ਸਾਰੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਕਿਸਾਨਾਂ ਦੇ ਲਈ ਅਰਦਾਸ ਕੀਤੀ ਜਾਵੇਗੀ। ਇਸ ਦੇ ਨਾਲ ਹੀ ਕੋਵਿਡ-19 ਦੀਆਂ ਗਾਈਡਲਾਈਨਸ ਦੀ ਪਾਲਣਾ ਕਰਨ ਦੀ ਅਪੀਲ ਕੀਤੀ ਗਈ ਹੈ। ਪ੍ਰੋਟੈਸਟ ਵਿੱਚ ਸ਼ਾਮਲ ਹੋਣ ਵਾਲਿਆਂ ਨੂੰ ਕਿਹਾ ਗਿਆ ਹੈ ਕਿ ਉਹ ਮਾਸਕ ਲਾਜ਼ਮੀ ਤੌਰ ਦੇ ਉੱਪਰ ਪਹਿਨਣ, ਸੋਸ਼ਲ ਡਿਸਟੈਂਸਿੰਗ ਦਾ ਖਿਆਲ ਰੱਖਿਆ ਜਾਵੇ ਅਤੇ ਕਿਸੇ ਤਰੀਕੇ ਦੀ ਵਾਇਓਲੇਸ਼ਨ ਨਾ ਕੀਤੀ ਜਾਵੇ। ਜੇਕਰ ਕੋਈ ਬਿਮਾਰ ਹੋਵੇ ਤਾਂ ਉਹ ਘਰ ਦੇ ਵਿੱਚ ਰਹੇ।
ਦੱਸ ਦਈਏ ਕਿ ਇੱਕ ਪਾਸੇ ਭਾਰਤ ਦੇ ਵਿੱਚ ਕਿਸਾਨ ਲਗਾਤਾਰ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਹਨ, ਜਿਸ ਦੇ ਵਾਸਤੇ ਉਹ ਦਿੱਲੀ ਧਰਨੇ ਦੇ ਉੱਪਰ ਬੈਠੇ ਨੇ ਤੇ ਅਜਿਹੇ ਦੇ ਵਿੱਚ ਉਹਨਾਂ ਦੇ ਲਈ ਆਵਾਜ਼ ਬੁਲੰਦ ਕਰਦੇ ਹੋਏ ਵਿਦੇਸ਼ਾਂ ਦੀ ਧਰਤੀ ਦੇ ਵਾਸਤੇ ਪੰਜਾਬੀ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਵੀ ਨਜ਼ਰ ਆ ਰਹੇ ਹਨ। ਇਸ ਤੋਂ ਪਹਿਲਾਂ ਵੀ ਕੈਨੇਡਾ ਦੇ ਵਿੱਚ ਕਈ ਤਰ੍ਹਾਂ ਦੇ ਲਗਾਤਾਰ ਪ੍ਰੋਟੈਸਟ ਕਿਸਾਨਾਂ ਦੇ ਹੱਕ ਦੇ ਵਿੱਚ ਕੀਤੇ ਜਾ ਚੁੱਕੇ ਹਨ ਅਤੇ ਇੱਕ ਵਾਰ ਫਿਰ ਇਹ ਆਵਾਜ਼ ਬੁਲੰਦ ਹੋਈ ਹੈ। ਓਨਟਾਰੀਓ ਦੇ ਵਿੱਚ ਲਗਾਤਾਰ 2000 ਤੋਂ ਜ਼ਿਆਦਾ ਮਾਮਲੇ ਕੈਨੇਡਾ ਅੰਦਰ ਸਾਹਮਣੇ ਆ ਰਹੇ ਹਨ। ਅਜਿਹੇ ਦੇ ਵਿੱਚ ਹੁਣ ਸਖਤੀਆਂ ਵੀ ਮੁੜ ਤੋਂ ਜਾਰੀ ਕੀਤੀਆਂ ਜਾ ਰਹੀਆਂ ਨੇ, ਜੋ ਕਿ ਸ਼ੁਰੂ ਹੋਣਗੀਆਂ 26 ਦਸੰਬਰ ਤੋਂ। ਕਿਊਬੈਕ ਦੀ ਗੱਲ ਕਰੀਏ ਤਾਂ ਤੀਸਰਾ ਅਜਿਹਾ ਦਿਨ ਹੈ ਜਦੋਂ ਰਿਕਾਰਡ ਤੋੜ ਮਾਮਲੇ ਸਾਹਮਣੇ ਆਏ, ਜਾਣੀ ਇੱਥੇ ਵੀ 2000 ਤੋਂ ਜ਼ਿਆਦਾ ਮਾਮਲੇ ਦਰਜ ਕੀਤੇ ਗਏ ਨੇ। ਇਸ ਖਬਰ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਸ ਹਿੱਸੇ ਤੋਂ ਕਿੰਨੇ ਕਰੋਨਾ ਵਾਇਰਸ ਦੇ ਮਾਮਲੇ ਸਾਹਮਣੇ ਆਏ ਹਨ, ਕੀ ਕੈਨੇਡਾ ਦੇ ਵਿੱਚ ਕੇਸਿਸ ਓਵਰਵਿਊ ਹੈ, ਜਾਣਕਾਰੀ ਦੇਵਾਂਗੇ ਤੁਹਾਨੂੰ ਇਸ ਖਬਰ ਦੇ ਵਿੱਚ। ਓਨਟਾਰੀਓ ਦੇ ਵਿੱਚ ਰੋਜ਼ਾਨਾ 2000 ਤੋਂ ਜ਼ਿਆਦਾ ਮਾਮਲੇ ਸਾਹਮਣੇ ਆ ਰਹੇ ਹਨ। ਬੀਤੇ 24 ਘੰਟਿਆਂ ਦੌਰਾਨ 2202 ਦੇ ਕਰੀਬ ਕੇਸਿਸ ਸਾਹਮਣੇ ਆਏ। 285 ਦੇ ਕਰੀਬ ਹਸਪਤਾਲਾਂ ਦੇ ਵਿੱਚ ਉਹ ਮਰੀਜ਼ ਹਨ ਜੋ ਕਿ ਇੰਟੈਂਸਿਵ ਕੇਅਰ ਅਧੀਨ ਹਨ। ਇਸ ਦੇ ਨਾਲ ਹੀ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਗਿਣਤੀ 1005 ਦੇ ਕਰੀਬ ਹੈ। 636 ਕੇਸ ਟੋਰਾਂਟੋ ਤੋਂ, 504 ਪੀਲ ਰੀਜਨ ਤੋਂ, 218 ਯਾਰਕ ਰੀਜਨ ਤੋਂ, 172 ਵਿੰਡਸਰ ਐਸੈਕਸ ਤੋਂ ਸਾਹਮਣੇ ਆਏ ਹਨ। ਓਨਟਾਰੀਓ ਦੇ ਵਿੱਚ 19300 ਦੇ ਕਰੀਬ ਇਸ ਸਮੇਂ ਐਕਟਿਵ ਕੇਸਿਸ ਹਨ। 45265 ਦੇ ਕਰੀਬ 24 ਘੰਟਿਆਂ ਦੌਰਾਨ ਸੈਂਪਲ ਟੈਸਟ ਕੀਤੇ ਗਏ ਹਨ। ਤੀਸਰੀ ਵਾਰੀ ਅਜਿਹਾ ਹੋਇਆ ਜਦੋਂ ਕਿਊਬੈਕ 'ਚੋਂ ਰਿਕਾਰਡ ਤੋੜ ਮਾਮਲੇ ਸਾਹਮਣੇ ਆਏ ਹੋਣ। ਬੀਤੇ 24 ਘੰਟਿਆਂ ਦੌਰਾਨ ਕਿਊਬੈਕ ਤੋਂ 2183 ਨਵੇਂ ਕਰੋਨਾ ਵਾਇਰਸ ਦੇ ਕੇਸ ਰਿਪੋਰਟ ਕੀਤੇ ਗਏ ਨੇ। ਹੁਣ ਤੱਕ ਇੱਥੇ 1,81,276 ਦੇ ਕਰੀਬ ਕੁੱਲ ਮਾਮਲੇ ਸਾਹਮਣੇ ਆ ਚੁੱਕੇ ਹਨ, ਜਿਨ੍ਹਾਂ ਵਿੱਚੋਂ 18,809 ਐਕਟਿਵ ਕੇਸਿਸ ਨੇ। ਬੀਤੇ 24 ਘੰਟਿਆਂ ਦੌਰਾਨ ਇੱਥੇ 28 ਲੋਕਾਂ ਦੀ ਇਸ ਵਾਇਰਸ ਕਾਰਨ ਜਾਨ ਵੀ ਗਈ ਹੈ, ਜਿਸ ਦੇ ਨਾਲ ਕੁੱਲ ਮੌਤਾਂ ਦਾ ਆંકੜਾ 7,794 ਹੋ ਗਿਆ ਹੈ। ਹਸਪਤਾਲ ਦੇ ਵਿੱਚ ਮਰੀਜ਼ਾਂ ਦੀ ਗਿਣਤੀ 1055 ਦੇ ਕਰੀਬ ਹੈ, ਜਿਨ੍ਹਾਂ ਵਿੱਚੋਂ 137 ਇੰਟੈਂਸਿਵ ਕੇਅਰ ਅਧੀਨ ਹਨ। ਮੈਨੀਟੋਬਾ ਦੇ ਵਿੱਚ 18 ਮੌਤਾਂ ਦੇ ਨਾਲ 155 ਨਵੇਂ ਕੋਵਿਡ ਕੇਸ ਦਰਜ ਕੀਤੇ ਗਏ ਨੇ। ਮੈਨੀਟੋਬਾ ਦੇ ਵਿੱਚ ਇਸ ਸਮੇਂ 4382 ਐਕਟਿਵ ਕੇਸਿਸ ਹਨ। 275 ਮਰੀਜ਼ ਹਸਪਤਾਲ ਦੇ ਵਿੱਚ ਨੇ, ਜਿਨ੍ਹਾਂ ਚੋਂ 36 ICU ਦੇ ਵਿੱਚ ਨੇ। ਹੁਣ ਤੱਕ ਕੈਨੇਡਾ ਦੇ ਵਿੱਚ 5,20,000 ਦੇ ਕਰੀਬ ਕੁੱਲ ਮਾਮਲੇ ਸਾਹਮਣੇ ਆ ਚੁੱਕੇ ਹਨ, ਜਿਨ੍ਹਾਂ ਦੇ ਵਿੱਚੋਂ 14,399 ਆਪਣੀ ਜਾਨ ਗਵਾ ਚੁੱਕੇ ਨੇ। 4,29,000 ਦੇ ਕਰੀਬ ਰਿਕਵਰਡ ਕੇਸਿਸ ਕੈਨੇਡਾ ਦੇ ਵਿੱਚ ਨੇ। ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਝਾਤ ਮਾਰਦੇ ਹਾਂ ਅੱਜ ਦੀਆਂ ਚੁਣੀਆਂ ਖਬਰਾਂ ਦੇ ਉੱਪਰ। ਕੈਨੇਡਾ ਹਵਾਈ ਅੱਡਿਆਂ ਦੇ ਉੱਪਰ ਸਖਤੀ, ਓਨਟਾਰੀਓ ਸਰਕਾਰ ਨੇ ਕੀਤੀ ਅਪੀਲ। ਕੈਨੇਡਾ ਦੇ ਵੱਡੇ ਸਟੋਰ ਨੇ ਕੀਤਾ ਪਤੰਜਲੀ ਦਾ ਬਾਈਕਾਟ, ਫਰੂਟੀਕਾਨਾ ਨੇ ਚੁੱਕਿਆ ਕਿਸਾਨਾਂ ਦੇ ਲਈ ਕਦਮ। ਕੈਨੇਡਾ ਦੇ ਵਿੱਚ ਪੰਜਾਬੀਆਂ ਨੇ ਕਿਸਾਨਾਂ ਦੇ ਲਈ ਖੋਲ੍ਹਿਆ ਮੋਰਚਾ, ਹੁਣ ਕਿਸਾਨਾਂ ਦੇ ਲਈ BC ਦੇ ਗੁਰਦੁਆਰਿਆਂ ਦੇ ਵਿੱਚ ਹੋਵੇਗੀ ਅਰਦਾਸ। ਕਰੀਮਾ ਬਲੋਚ ਦੀ ਟੋਰਾਂਟੋ ਦੇ ਵਿੱਚ ਮੌਤ, ਪਾਕਿਸਤਾਨ ਤੋਂ 2016 ਦੇ ਵਿੱਚ ਆਈ ਸੀ ਕੈਨੇਡਾ। ਕੈਨੇਡਾ ਅੰਦਰ ਕੋਵਿਡ-19 ਅਪਡੇਟ, ਦੱਸਾਂਗੇ ਕਿੱਥੋਂ ਆਏ ਕਿੰਨੇ ਕਰੋਨਾ ਵਾਇਰਸ ਦੇ ਮਾਮਲੇ ਸਾਹਮਣੇ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਪੰਨੂ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ TV ਪੰਜਾਬ।